नमस्कार, सत श्री अकाल। मैं एस्ट्रोलॉजर मनीषा कौशिक तुहाडा सारयां दा ज्योतिष दे सब तों खास ते पॉपुलर शो तुहाडे सितारे पीटीसी दे उत्ते तहे दिलों स्वागत करदी हां। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूंगी दिन दा पंचांग ते राशिफल। सब तों पहला अज दा पंचांग। अज 15 मई 2024 ते दिन है वेंसडे यानी बुधवार। शुक्ल पक्ष अक्षय अष्टमी तिथि रहेगी। अज गंडमूल है पर पंचक नहीं। गल करिए राहु काल दी ते दोपहर दे 12:16 तो लैके दोपहर दे 1:58 तक दा समा जड़ा है और राहु काल दा है। अज दा सब तो शुभ समा कोई जरूरी काम तुसी करना है, कोई इंपॉर्टेंट डिसीजन तुसी लेना है ते सब तो शुभ समा जड़ा है और रहेगा शाम दे 5:21 तो लैके शाम दे 7:03 तक। हुण गल करांगे राशिफल। एरीज यानी मेष राशि वालों वास्ते फाइनैंशियल स्टेबिलिटी नू मेंटेन किद्दां कीता जावे थोड़ा जिहा होमवर्क करन दी जरूरत है। वर्कप्लेस दे उत्ते कोई वड्डा असाइनमेंट तुहानूं मिल सकदा है। बॉस वल्लों दित्ती गई वड्डी जिम्मेदारी अज तुहानूं कल्ले हैंडल करनी पै सकदी है। अज जिहड़ा है होममेकर्स वास्ते 20 दिन वधिया रहेगा। तुसीं काफ़ी प्रभावशाली डिसीजनस जिहड़े है उह लै सकदे हो। अकैडमिक फ्रंट के उत्ते भी स्टूडेंट्स वास्ते दिन सैटिस्फाइंग रहेगा। किसी चीज़ को लैके हड़बड़ाहट नहीं आना क्योंकि अल्टीमेटली सारी चीज़ा अच्छ दिन कंट्रोल चलती हैं। अज लक्की नंबर तुहाडा रहेगा 18। लक्की कलर रहेगा येलो। तो तुसी उपाय की करने, एक बंद गोभी लेनी है, उसके 4 टुकड़े करने, उसके उत्ते थोड़ी जी शक्कर पा के अज गोभी जरूर पाने। टॉरस यानी वृषभ राशि वालों वास्ते सितारे कहते हैं कि हेल्थ फ्रंट के उत्ते हुण सिग्निफिकेंट रिजल्ट तुहानूं मिलने शुरू होंगे। स्पेशली कोई एक्सरसाइजिंग रूटीन तुसी अपनाया है, कोई नवी एक्सरसाइजिंग स्कड्यूल जो तुसी अपने आप में इनवॉल्व किया है, उन्हें वास्ते हुण तुहानू सिग्निफिकेंट चेंजेस अपनी बॉडी च भी ते अपनी माइंड च भी तुहानू नज़र आने शुरू होंगे। किसी प्रोजेक्ट नू तुसी कंप्लीट किया है तो हुण उहदी वैल्यू वधनी शुरू होएगी। जिहड़े लोग फ्रीलांसिंग च काम करते हैं उन्हां नू नवे प्रोजेक्ट्स भी अज मिल सकते हैं। ट्रिप तो किसी मजेदार ट्रिप का अज आगाज भी हो सकता है। बचपन यादा अज ताज़ा हो सकदिया ने, किसी पुराने यार दोस्त मित्र नाल मुलाकात भी हो सकती है। अज जिहड़े लोग सिंगल्स ने उन्हां वास्ते विआह वास्ते चंगे प्रपोजल्स मिलन दे भी चांसिस नज़र आ रहे हैं। अज लक्की नंबर तुहाडा रहेगा 4। लक्की कलर रहेगा डार्क ब्लू। तो तुसी उपाय की करने, शिव चालीसा का पाठ करना तुहाडे वास्ते रहेगा सब तो शुभ। जमिनाई यानी मिथुन राशि वाले वास्ते सितारे कहते हैं कि ऑफिस विच जिहड़े टारगेट्स तुहानूं दिते गए हैं, स्पेशली जिहड़े लोग मार्केटिंग की फील्ड या सेल्स की फील्ड काम कर रहे हैं, वो तुसीं टारगेट्स अचीव कर सकोगे, जिहदे कारण जिहड़ा बोझ है ना नैसेसरी दिमाग ते वह भी थोड़ा हल्का होना शुरू होएगा। अज जिहड़ा है किसी अचानक किसी गैस का भी घर आना जाना हो सकता है। ओवरऑल दिन जिहड़ा है एक्साइटमेंट भरिया रहेगा। पढ़ाई के मामले स्टूडेंट्स नूं किसी भी प्रकार की लापरवाही बिल्कुल नहीं करनी चाहिए। मैरिज प्रपोजल्स जिहड़े आ रहे हैं उन्हां तो जुड़िया होया कोई फैसला भी अज लेना पै सकता है। अज लक्की नंबर तुहाडा रहेगा 5। लक्की कलर रहेगा मजेंटा। तो तुसी उपाय की करना, किसी भी जरूरतमंद शख्स नूं स्पेशली ओरेंज कलर के कपड़े का दान देना तुहाडे वास्ते रहेगा सब तो शुभ। कैंसर यानी कर्क राशि वाले वास्ते सितारे कहते हैं कि सेहत नूं लैके बेवजह जिहड़ी है वह चिंता तुहानूं नहीं करनी चाहिए। ये सिर्फ जी इनसिक्योरिटी है ना, उन्हें एक तो दिमाग जरा है खराब करना है तो ना सेहत तो कोई फायदा नहीं करना। सेहत ओवरऑल जो सितारा की सुनीए तो ठीक ठाक नज़र आ रही है। उधार दिता हुआ पैसा जोड़ा है वापस आ सकता है। जरूरत है तो अपनी हिचकिचाहट को साइड पर रख के फॉलोअप कर दी। पढ़ाई में जम के मेहनत करने वाला टाइम है, जो नज़र हटी तो फिर रिजल्ट भी अफेक्ट हो सकते हैं। अज तुहाडे लाइफ पार्टनर भी तुहानू कोई सरप्राइज दे सकते हैं। अज लक्की नंबर तुहाडा रहेगा 17। लक्की कलर रहेगा लाइट ब्राउन। तो तुसी उपाय की करना है, किसी भी धर्म स्थल से पीले फल से पीली दाल जाके दे आने। लियो यानी सिंह राशि वाले वास्ते सितारे कहते हैं कि जिन्हें भी सेहत ठीक नहीं चल रही थी, कोई ना कोई हेल्थ इशू तो परेशान सके, तो हम थोड़ी सेहत सुधार होने के चांसिस नज़र आ रहे हैं। अज आर्थिक समस्या जी फाइनैशियल प्रॉब्लम चल रही थी उन्होंने भी दूर होने के संकेत सितारे वालों मिल रहे हैं। लंबी यात्रा वधिया रहेगी, सुखद अनुभव होणगे ते नाल नाल विआह योग्य जिहड़े लोग ने उन्हां दी विआह दी गलबात भी कितें अग्गे वध सकती है। अज लक्की नंबर तुहाडा रहेगा 7। लक्की कलर रहेगा सैफरन यानी केसरिया। तो तुसी उपाय की करना, एक छोटा जिहा चांदी दा सिक्का किसी भी पवित्र जल नाल धो के तुसी सारा दिन अपने कोले जरूर रखना। वर्गो यानी कन्या राशि वाले वास्ते सितारे कहते हैं कि किसी चिंता कोई चल रही सी, किसी गल नूं लैके तुसी बार बार सोच विचार कर रहे सीगे,
ਉਹਨੂੰ ਟੈਨਸ਼ਨ ਦੂਰ ਹੋ ਸਕਦੀ ਹੈ, ਕੰਮ ਹੋਣ ਦੇ ਵੀ ਚਾਂਸਿਸ ਬਣਦੇ ਹੋਏ ਨਜ਼ਰ ਆ ਰਹੇ ਨੇ। ਫੈਮਿਲੀ 'ਚ ਕਿਸੇ ਗੱਲ ਨੂੰ ਲੈ ਕੇ ਮਨਮੁਟਾਵ ਚੱਲ ਰਿਹਾ ਸੀ, ਵਾਦ ਵਿਵਾਦ ਚੱਲ ਰਿਹਾ ਸੀ, ਹੁਣ ਉਹਦਾ ਸੋਲਿਊਸ਼ਨ ਵੀ ਮਿਲ ਸਕਦਾ। ਕਈ ਲੋਕਾਂ ਦੇ ਛੁੱਟੀਆਂ 'ਤੇ ਜਾਣ ਦਾ ਸਪਨਾ, ਵਕੇਸ਼ਨ 'ਤੇ ਜਾਣ ਦਾ ਸਪਨਾ, ਕਿਤੇ ਘੁੰਮਣ ਜਾਣ ਦਾ ਸਪਨਾ ਪੂਰਾ ਹੋਣ ਦੇ ਚਾਂਸਿਸ ਨਜ਼ਰ ਆ ਰਹੇ ਨੇ। ਸਟੱਡੀ ਵਿੱਚ ਜੇ ਤੁਸੀਂ ਆਪਣੀ ਮਿਹਨਤ ਦੀ ਅਹਿਮੀਅਤ ਸਮਝ ਲਓ ਤਾਂ ਰਿਜ਼ਲਟਸ ਕਿਆ ਬਾਤ ਆ ਸਕਦੇ ਨੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8, ਲੱਕੀ ਕਲਰ ਰਹੇਗਾ ਗ੍ਰੇ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮਸ਼ਾਲਾ 'ਚ ਆਪਣੀ ਸ਼ਰਧਾ ਅਨੁਸਾਰ ਅੱਜ ਸਟੀਲ ਦੇ ਭਾਂਡਿਆਂ ਦਾ ਦਾਨ ਜ਼ਰੂਰ ਦੇਣਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਮੈਂਟਲ ਪੀਸ ਵਾਸਤੇ ਹੁਣ ਮੈਡੀਟੇਸ਼ਨ ਸ਼ੁਰੂ ਕਰਨੀ ਤੁਹਾਨੂੰ ਜ਼ਰੂਰ ਟਰਾਈ ਕਰਨਾ ਚਾਹੀਦਾ। ਬੈਂਕ ਬੈਲੈਂਸ 'ਚ ਵਧਾਉਣ ਵਾਸਤੇ ਤੁਸੀਂ ਜਿਹੜੇ ਵੀ ਐਫਰਟਸ ਕਰ ਪਾ ਰਹੇ ਹੋ ਉਹਦੇ ਰਿਜ਼ਲਟਸ ਮਿਲਣੇ ਸ਼ੁਰੂ ਹੋਣਗੇ। ਚੰਗੀ ਸੇਵਿੰਗਸ ਦੀ ਵੀ ਉਮੀਦ ਅੱਜ ਕੀਤੀ ਜਾ ਸਕਦੀ ਹੈ। ਵਰਕਪਲੇਸ ਦੇ ਉੱਤੇ ਸਾਰੇ ਕੰਮ ਇਕੱਲੇ ਕਰਨਾ ਪੋਸੀਬਲ ਨਹੀਂ ਹੈ, ਟੀਮ ਵਰਕ ਨਾਲ ਦੀ ਹੈਲਪ ਜਿਹੜੀ ਹੈ ਉਹ ਜ਼ਰੂਰ ਲੈਣੀ ਚਾਹੀਦੀ ਹੈ। ਟੀਮ ਵਰਕ ਵਾਲੇ ਆਈਡੀਆ ਨੂੰ ਇੰਪਲੀਮੈਂਟ ਜ਼ਰੂਰ ਕਰਨਾ ਚਾਹੀਦਾ। ਕੋਈ ਤੁਸੀਂ ਕਿਤੇ ਟਰੈਵਲ ਕਰ ਰਹੇ ਹੋ ਤਾਂ ਪੂਰੀ ਤਿਆਰੀ ਨਾਲ ਜਾਣਾ ਚਾਹੀਦਾ। ਪਲਾਨ ਏ ਤੋਂ ਬਾਅਦ ਪਲਾਨ ਬੀ, ਪਲਾਨ ਸੀ, ਵੀ ਪਲਾਨ ਜ਼ਰੂਰ ਕਰਨੇ ਕੇ ਰੱਖਣਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਪਰਪਲ, ਅਤੇ ਤੁਸੀਂ ਉਪਾਅ ਕੀ ਕਰਨਾ, ਘਰ ਚੰਦਨ ਦੀ ਖੁਸ਼ਬੂ ਦਾ ਪ੍ਰਯੋਗ ਜ਼ਰੂਰ ਕਰਨਾ। ਚੰਦਨ ਦਾ ਰੂਮ ਫਰੈਸ਼ਨਰ ਹੋਵੇ, ਚੰਦਨ ਦੀ ਅਗਰਬੱਤੀ ਹੋਵੇ ਜਾਂ ਇਤਰ ਦਾ ਇਸਤੇਮਾਲ ਵੀ ਤੁਸੀਂ ਕਰ ਸਕਦੇ। ਸਕੋਰਪੀਓ ਯਾਨੀ ਵ੍ਰਿਸ਼ਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸਿਹਤ ਸੰਬੰਧਿਤ ਪਰੇਸ਼ਾਨੀਆਂ ਅੱਜ ਪਰੇਸ਼ਾਨ ਕਰ ਸਕਦੀਆਂ ਨੇ, ਧਿਆਨ ਆਪਣਾ ਆਪ ਰੱਖਣ ਦੀ ਜ਼ਰੂਰਤ ਹੈ। ਕੋਚਿੰਗ ਜਾਂ ਟਿਊਸ਼ਨਸ ਜਿਹੜੇ ਲੋਕ ਸ਼ੁਰੂ ਕਰਨਾ ਚਾਹੁੰਦੇ ਸੀਗੇ ਉਹਦੇ ਵਾਸਤੇ ਵੀ ਸਮਾਂ 'ਚ ਤਾਂ ਵਧੀਆ ਨਜ਼ਰ ਆ ਰਿਹਾ। ਅਕੈਡਮਿਕ ਫਰੰਟ ਦੇ ਉੱਤੇ ਤੁਹਾਡੀ ਪਰਫੋਰਮੈਂਸ ਜਿਹੜੀ ਹੈ ਉਹ ਹੁਣ ਇੰਪਰੂਵ ਹੋਣ ਦੀ ਉਮੀਦ ਤੁਸੀਂ ਰੱਖ ਸਕਦੇ ਹੋ। ਅੱਜ ਮੈਰਿਜ ਤੋਂ ਜੁੜੀ ਹੋਈ ਕੋਈ ਚੰਗੀ ਖਬਰ ਵੀ ਸੁਣਨ ਨੂੰ ਮਿਲ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਗੋਲਡਨ, ਅਤੇ ਤੁਸੀਂ ਉਪਾਅ ਕੀ ਕਰਨਾ, ਗਊ ਨੂੰ ਭਿੱਜੇ ਹੋਏ ਚਨੇ ਅਤੇ ਨਾਲ ਗੁੜ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਤੁਹਾਡੀ ਮਿਹਨਤ ਨਾਲ ਸਿਹਤ ਜਿਹੜੀ ਹੈ ਉਹ ਵਧੀਆ ਰਹੇਗੀ। ਕਮਾਈ 'ਚ ਜ਼ਰੂਰ ਉਤਾਰ ਚੜ੍ਹਾਵ ਦੇਖਣ ਨੂੰ ਮਿਲ ਸਕਦਾ। ਰਿਟੇਲਰਸ ਜਾਂ ਸ਼ੋਪਕੀਪਰਸ ਵਾਸਤੇ ਵੀ ਥੋੜ੍ਹਾ ਜਿਹਾ ਦਿਨ ਸਲੋਅ ਅੱਜ ਨਜ਼ਰ ਆ ਰਿਹਾ। ਵਰਕ ਪਲੇਸ ਦੇ ਉੱਤੇ ਜੇ ਗੱਲ ਕਰੀਏ ਤਾਂ ਓਵਰਆਲ ਕਈ ਲੋਕਾਂ ਨੂੰ ਪ੍ਰਮੋਸ਼ਨ ਮਿਲਣ ਦੇ ਚਾਂਸਿਸ ਨਜ਼ਰ ਆ ਰਹੇ ਨੇ। ਹੋ ਸਕਦਾ ਹੈ ਕਿ ਬੌਸ ਦੇ ਐਬਸੈਂਟਿਜ਼ਮ 'ਚ, ਬੌਸ ਦੀ ਗੈਰ ਮੌਜੂਦਗੀ 'ਚ ਉਹਨਾਂ ਦਾ ਕੰਮ ਵੀ ਕਈ ਤੁਹਾਨੂੰ ਆਪ ਸੰਭਾਲਣਾ ਪਵੇ। ਅੱਜ ਤੁਹਾਡੇ ਵਾਸਤੇ ਲੱਕੀ ਨੰਬਰ ਰਹੇਗਾ 22, ਲੱਕੀ ਕਲਰ ਰਹੇਗਾ ਗ੍ਰੀਨ, ਅਤੇ ਤੁਸੀਂ ਉਪਾਅ ਕੀ ਕਰਨਾ, ਘਰੋਂ ਸਪੈਸ਼ਲੀ ਜਾਣਾ ਹੈ ਤਾਂ ਨਿਸ਼ਾਨ ਸਾਹਿਬ 'ਤੇ ਮੱਥਾ ਜ਼ਰੂਰ ਦੇ ਕੇ ਆਉਣਾ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਫਿਟਨੈਸ ਦੇ ਪ੍ਰਤੀ ਹੁਣ ਤੁਹਾਡੀ ਕੌਨਸ਼ੀਅਸਨੈਸ ਵਧੇਗੀ। ਚੰਗੇ ਫਿਟਨੈਸ ਰੂਟੀਨਸ ਵਿੱਚ ਤੁਸੀਂ ਆਪਣੇ ਆਪ ਨੂੰ ਅਪਲਾਈ ਕਰ ਸਕਦੇ ਹੋ। ਫਿਜ਼ੂਲ ਖਰਚਿਆਂ ਦੇ ਉੱਤੇ ਨਿਯੰਤਰਣ ਰੱਖਣਾ ਬਹੁਤ ਜ਼ਰੂਰੀ ਹੈ। ਜਿਹੜਾ ਬਜਟ ਤੁਸੀਂ ਮਹੀਨੇ ਦੀ ਸ਼ੁਰੂਆਤ 'ਚ ਬਣਾਇਆ ਸੀ ਉਹਦੇ ਨਾਲ ਟਿਕ ਕੇ ਚੱਲਣਾ ਜ਼ਰੂਰੀ ਹੋਏਗਾ। ਜਿਹੜੇ ਲੋਕ ਟਰੈਵਲਿੰਗ ਦੇ ਸ਼ੌਕੀਨ ਨੇ ਕੋਈ ਨਵਾਂ ਪਲਾਨ ਬਣਾ ਸਕਦੇ ਨੇ, ਕੋਈ ਨਵੀਂ ਆਊਟਿੰਗ ਵੀ ਪਲਾਨ ਕੀਤੀ ਜਾ ਸਕਦੀ ਹੈ। ਸਟੂਡੈਂਟਸ ਨੂੰ ਆਪਣੇ ਕੋਰਸ ਨੂੰ ਕੰਪਲੀਟ ਕਰਨ ਵਾਸਤੇ ਚੀਜ਼ਾਂ ਨੂੰ ਪ੍ਰਾਇਰਟਾਈਜ਼ ਕਰਨਾ ਜ਼ਰੂਰੀ ਹੋਏਗਾ। ਅੱਜ ਲੱਕੀ ਨੰਬਰ ਰਹੇਗਾ ਤੁਹਾਡਾ 2, ਲੱਕੀ ਕਲਰ ਰਹੇਗਾ ਸਿਲਵਰ, ਅਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਕ੍ਰਿਸ਼ਨ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਅਤੇ ਸਿਤਾਰੇ ਕਹਿੰਦੇ ਨੇ ਕਿ ਆਪਣੀ ਡੇਲੀ ਰੂਟੀਨ ਵਿੱਚ ਐਕਸਰਸਾਈਜ਼ ਨੂੰ ਇੱਕ ਵੱਡੀ ਇੰਪੋਰਟੈਂਸ ਦੇਣਾ ਜ਼ਰੂਰੀ ਹੈ। ਇਹ ਚੀਜ਼ ਤੁਹਾਨੂੰ ਆਪਣੇ ਆਪ ਨਾਲ ਜ਼ਰੂਰ ਕਮਿਟਮੈਂਟ ਕਰਨੀ ਚਾਹੀਦੀ ਹੈ। ਵਰਕ ਪਲੇਸ ਦੇ ਉੱਤੇ ਕਈ ਲੋਕਾਂ ਨੂੰ ਵੱਡੀ ਓਪਰਚੁਨਿਟੀ ਮਿਲਣ ਦੇ ਚਾਂਸਿਸ ਵੀ ਨਜ਼ਰ ਆ ਰਹੇ ਨੇ। ਜਿਹੜੇ ਲੋਕ ਜੋਬ ਚੇਂਜ ਕਰਨਾ ਚਾਹ ਰਹੇ ਸੀ ਅਤੇ ਆਪਣੇ ਸੀਵੀ ਨੂੰ ਆਪਣੇ ਰਿਜ਼ਿਊਮੇ ਨੂੰ ਜ਼ਰੂਰ ਪੋਲਿਸ਼ ਰੱਖਣਾ, ਕੋਈ ਅਚਾਨਕ ਤੁਹਾਡੇ ਕੋਲੋਂ ਮੰਗ ਸਕਦੇ। ਜਿਹੜੇ ਲੋਕ ਟਰੈਵਲ ਅੱਜ ਕਰ ਰਹੇ ਨੇ ਉਹਨਾਂ ਵਾਸਤੇ ਤਾਂ ਸਮਾਂ ਚੰਗਾ ਰਹੇਗਾ ਹੀ ਰਹੇਗਾ, ਅਤੇ ਜਿਹੜੇ ਲੋਕ ਟਰੈਵਲ ਅਤੇ ਟੂਰਿਜ਼ਮ ਨਾਲ ਜੁੜੇ ਹੋਏ ਨੇ ਅੱਜ ਦਾ ਦਿਨ ਤੁਹਾਡੇ ਵਾਸਤੇ ਵੀ ਇਜਾਫੇ ਵਾਲਾ ਦਿਨ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਡਾਰਕ ਯੈਲੋ, ਅਤੇ ਤੁਸੀਂ ਉਪਾਅ ਕੀ ਕਰਨਾ, ਬੱਚਿਆਂ 'ਚ ਟੌਫੀਜ਼ ਜਾਂ ਚੋਕਲੇਟਸ ਵੰਡਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਸ਼ੋਪਿੰਗ 'ਚ ਡਿਸਕਾਊਂਟਸ ਦਾ ਫਾਇਦਾ ਤੁਹਾਨੂੰ ਮਿਲ ਸਕਦਾ ਹੈ, ਜ਼ਰੂਰਤ ਹੈ ਤਾਂ ਥੋੜ੍ਹੀ ਜਿਹੀ ਪੇਸ਼ੈਂਸ ਬਣਾ ਕੇ ਰੱਖਣ ਦੀ। ਹਾਊਸ ਵਾਈਫ ਕੋਈ ਨਵਾਂ ਸਕਿੱਲ ਸਿੱਖਣ ਵਾਸਤੇ ਵੀ ਟਰਾਈ ਕਰ ਸਕਦੀਆਂ ਨੇ। ਕਈ ਲੋਕਾਂ ਵਾਸਤੇ ਇਮੇਜ ਮੇਕਓਵਰ ਸੈਸ਼ਨਸ ਵੀ ਕਾਫੀ ਫਾਇਦੇਮੰਦ ਰਹਿਣਗੇ। ਅਕੈਡਮਿਕ ਫਰੰਟ ਦੇ ਉੱਤੇ ਅਚੀਵਮੈਂਟ ਓਰੀਐਂਟਡ ਸਮੇਂ, ਇਸ ਕਰਕੇ ਆਪਣੇ ਕੌਨਫੀਡੈਂਸ ਨੂੰ, ਆਪਣੇ ਮੋਰਾਲ ਨੂੰ ਜ਼ਰੂਰ ਬਣਾ ਕੇ ਰੱਖਣਾ। ਸਪਿਰਿਚੁਅਲਿਟੀ ਵੱਲ ਹੁਣ ਤੁਹਾਡਾ ਰੁਝਾਨ ਵਧੇਗਾ, ਧਰਮ ਕਰਮ ਦੇ ਕੰਮਾਂ ਨਾਲ ਵੀ ਜੁੜਨ ਦਾ ਮੌਕਾ ਮਿਲੇਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਪਿੰਕ, ਅਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਦੁਰਗਾ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।